ਕਿੰਨੀ ਵਾਰ ਮਕਾਨ ਮਾਲਕ ਨੇ ਵੀ ਮਨਾ ਕੀਤਾ ਹੈ ਕਿ ਦਰਖਤ ਤੇ ਨਹੀਂ ਚੜਨਾ, ਵੀ ਤੁਸੀਂ ਜਾਮਣ ਵਗੈਰਾ ਨਾ ਇੱਥੋਂ ਤੋੜਿਆ ਕਰੋ। ਹੈਗੇ ਤਾਂ ਪ੍ਰਵਾਸੀ ਆ ਜੀ, ਪਰ ਰਹਿੰਦੇ ਇੱਥੇ ਹੀ ਨਹੀਂ ਸੀ, ਕਲੋਨੀ ਚ, ਅਮਰ ਕਲੋਨੀ ਚ ਭਾਮੀਆਂ ਗਲਾ। ਇਹ ਉੱਥੇ ਅਮਰ ਕਲੋਨੀ ਮੇਨ ਗਲੀ ਦੇ ਵਿੱਚ ਜਾਮਣ ਤੋੜਦੇ ਜੀ ਚੜਿਆ ਉੱਪਰ। ਬੱਚੇ ਦਾ ਨਾਮ ਸ਼ਿਵਮ ਹੈ ਜੀ, ਉਮਰ 10-11 ਸਾਲ ਦੀ ਹੈ। ਲੁਧਿਆਣਾ ਮੇ ਹਾਈ ਟੈਂਸ਼ਨ ਕੀ ਤਾਰੋ ਕੀ ਚਪੇਟ ਮੇ ਆਇਆ ਬੱਚਾ, ਜਾਮੁਨ ਤੋੜਨੇ ਪੇੜ ਪਰ ਚੜਾ ਥਾ, ਕਰੰਟ ਲਗਨੇ ਸੇ ਹੋਈ ਮੌਤ। ਨਮਸਕਾਰ, ਆਪ ਦੇਖ ਰਹੇ ਹੈ ਖਬਰੀਲਾਲ ਟੀਵੀ, ਔਰ ਲੁਧਿਆਣਾ ਕੀ ਬੜੀ ਖਬਰ ਸਾਹਮਣੇ ਆ ਰਹੀ ਹੈ। ਬੀਤੇ ਦਿਨ ਲੁਧਿਆਣਾ ਮੇ 10 ਸਾਲ ਕੇ ਬੱਚੇ ਕੀ 11,000 ਵੋਲਟ ਕੀ ਹਾਈ ਟੈਂਸ਼ਨ ਤਾਰੋ ਕੀ ਚਪੇਟ ਮੇ ਆਨੇ ਸੇ ਮੌਤ ਹੋ ਗਈ। ਬੱਚਾ ਕਰੀਬ ਆਧਾ ਘੰਟਾ ਤਾਰੋ ਔਰ ਪੇੜ ਕੀ ਟਾਹਣੀ ਪਰ ਝੂਲਤਾ ਰਹਾ। ਰਾਹਗੀਰੋਂ ਨੇ ਬੱਚਾ ਝੂਲਤਾ ਦੇਖਾ ਤੋ ਤੁਰੰਤ ਸ਼ੋਰ ਮਚਾ, ਪੁਲਿਸ ਕੋ ਸੂਚਿਤ ਕੀਆ। ਪਾਵਰ ਕਾਮ ਕੇ ਅਧਿਕਾਰੀ ਵੀ ਮੌਕੇ ਪਰ ਪਹੁੰਚੇ, ਬਿਜਲੀ ਬੰਦ ਕਰਵਾਓ ਸੇ ਨੀਚੇ ਉਤਾਰਾ। ਪ੍ਰਾਈਵੇਟ ਡਾਕਟਰ ਕੇ ਲੇਕਰ ਗਏ, ਜਿਸਨੇ ਬੜੇ ਹਸਪਤਾਲ ਰੈਫਰ ਕਰ ਦਿਆ, ਲੇਕਿਨ ਬੱਚੇ ਕੀ ਮੌਤ ਹੋ ਚੁੱਕੀ ਥੀ। ਮਰਨੇ ਵਾਲੇ ਬੱਚੇ ਕਾ ਨਾਮ ਸ਼ਿਵਮ ਹੈ। ਜਾਣਕਾਰੀ ਦੇਤੇ ਹੋਏ ਸ਼ਿਵਮ ਕੇ ਪਿਤਾ ਰਾਜੇਸ਼ ਨੇ ਕਿਹਾ ਕਿ ਸ਼ਿਵਮ ਘਰ ਸੇ ਖੇਲਨੇ ਕੇ ਬਹਾਨੇ ਚਲਾ ਗਿਆ, ਵਹ ਗਲੀ ਮੇ ਇੱਕ ਮਕਾਨ ਕੀ ਛੱਤ ਪਰ ਚੜ ਕਰ ਜਾਮੁਨ ਤੋੜਨੇ ਲਗਾ। ਜਾਮੁਨ ਕੁਛ ਦੂਰੀ ਪਰ ਥਾ ਤੋ ਸ਼ਿਵਮ ਪੇੜ ਪਰ ਚੜ ਗਿਆ। ਅਚਾਨਕ ਸੇ ਉਸਕਾ ਹਾਥ ਹਾਈ ਟੈਂਸ਼ਨ ਤਾਰੋ ਸੇ ਚਿਪਕ ਗਿਆ। ਬਿਜਲੀ ਕਾ ਕਰੰਟ ਇਤਨਾ ਜ਼ਬਰਦਸਤ ਥਾ ਕਿ ਸ਼ਿਵਮ ਆਪਣੇ ਆਪ ਕੋ ਛੁਡਵਾ ਨਹੀਂ ਪਾਇਆ। ਹਾਈ ਟੈਂਸ਼ਨ ਤਾਰੋ ਔਰ ਪੇੜ ਕੇ ਬੀਚ ਸ਼ਿਵਮ ਝੂਲਤਾ ਰਹਾ। ਕਰੀਬ ਆਧੇ ਘੰਟੇ ਬਾਅਦ ਕਿਸੀ ਰਾਹਗੀਰ ਕਾ ਧਿਆਨ ਪੇੜ ਪਰ ਪੜਾ ਤੋ ਉਸਨੇ ਸ਼ਵ ਲਟਕਤਾ ਦੇਖ ਤੁਰੰਤ ਹੀ ਸ਼ੋਰ ਮਚਾਇਆ। ਲੋਗਾਂ ਨੇ ਬੱਚੇ ਕੋ ਉਤਾਰਨੇ ਕੀ ਕੋਸ਼ਿਸ਼ ਕੀ, ਪਾਵਰ ਕਾਮ ਵਿਭਾਗ ਨੇ ਬਿਜਲੀ ਸਪਲਾਈ ਬੰਦ ਕਰਵਾਈ ਔਰ ਸ਼ਿਵਮ ਕੋ ਨੀਚੇ ਉਤਾਰਾ। ਉਸਕੇ ਕੁਛ ਸਾਂਸੇ ਉਸ ਸਮੇਂ ਚੱਲ ਰਹੀ ਥੀ, ਨਜ਼ਦੀਕ ਕੇ ਡਾਕਟਰ ਕੇ ਪਾਸ ਲੇਕਰ ਗਏ, ਲੇਕਿਨ ਉਸਨੇ ਉਹਨੇ ਬੜੇ ਹਸਪਤਾਲ ਭੇਜ ਦਿਆ, ਜਹਾਂ ਸ਼ਿਵਮ ਕੀ ਮੌਤ ਹੋ ਗਈ। ਪੁਲਿਸ ਚੌਂਕੀ ਮੁੰਡੀਆਂ ਕੇ ASI ਜਤਿੰਦਰ ਨੇ ਕਿਹਾ ਕਿ ਉਹਨੇ ਸੂਚਨਾ ਮਿਲੀ ਥੀ ਕਿ ਅਮਨ ਕਲੋਨੀ ਮੇ ਇੱਕ ਬੱਚਾ ਜਾਮੁਨ ਤੋੜਨੇ ਕੇ ਲੀਏ ਪੇੜ ਪਰ ਚੜਾ ਹੈ, ਜੋ ਹਾਈ ਟੈਂਸ਼ਨ ਤਾਰੋ ਕੀ ਚਪੇਟ ਮੇ ਆ ਗਿਆ ਹੈ। ਮੌਕੇ ਪਰ ਜਾ ਕਰ ਦੇਖਾ ਤੋ ਬੱਚਾ ਤਾਰੋ ਔਰ ਪੇੜ ਕੀ ਟਾਹਣੀ ਕੇ ਦਰਮਿਆਨ ਝੂਲ ਰਹਾ ਥਾ। ਉਸੇ ਨੀਚੇ ਉਤਾਰ ਪ੍ਰਾਥਮਿਕ ਉਪਚਾਰ ਦੇਣੇ ਕੀ ਕੋਸ਼ਿਸ਼ ਕੀ, ਲੇਕਿਨ ਇਸਕੀ ਹਾਲਤ ਕਾਫੀ ਨਾਜ਼ੁਕ ਥੀ। ਬੱਚੇ ਨੇ ਹਸਪਤਾਲ ਮੇ ਦਮ ਤੋੜ ਦਿਆ। ਸ਼ਵ ਕੋ ਕਬਜ਼ੇ ਮੇ ਲੇਕਰ ਸਿਵਲ ਹਸਪਤਾਲ ਕੇ ਮੋਰਚਰੀ ਮੇ ਰਖਵਾ ਦਿਆ ਗਿਆ ਹੈ। ਪੋਸਟਮਾਰਟਮ ਕਰਵਾ ਸ਼ਵ ਪਰਿਜਨੋ ਕੋ ਸੁਪਰਦ ਕਰ ਦਿਆ ਜਾਏਗਾ। ਇਹ ਬਾਈ ਜੀ ਦਰਖਤ ਤੇ ਜੀ ਜਾਮਣ ਤੋੜਨ ਚੜਿਆ ਸੀਗਾ, ਮੈਨੂੰ ਵੀ ਫੋਨ ਆਇਆ ਸੀਗਾ ਜਦੋਂ ਅਸੀਂ ਆਏ, ਲੈਟ ਰੋਡ ਬੰਦ ਕਰਾਈ ਆ, ਪਰ ਮੌਕੇ 'ਤੇ ਉਹ ਡੈਥ ਕਰ ਗਿਆ। ਇਸ ਟਾਈਮ ਮੁੰਡਾ ਉੱਪਰ ਹੀ ਆ ਦਰਖਤ ਦੇ, ਪ੍ਰਸ਼ਾਸਨ ਵੀ ਆ ਗਿਆ, ਠੀਕ ਹੈ ਜੀ, ਅਤੇ ਬਿਜਲੀ ਵਾਲੇ ਵੀ ਆਏ ਹੋਏ ਨੇ, ਬਾਕੀ ਹੁਣ ਦੇਖਦੇ ਹਾਂ ਜੀ। ਲੋਨੇ ਆ ਜੀ, ਹੈਗੇ ਤਾਂ ਪ੍ਰਵਾਸੀ ਆ ਜੀ, ਪਰ ਰਹਿੰਦੇ ਇੱਥੇ ਹੀ ਨਹੀਂ ਸੀ, ਕਲੋਨੀ 'ਚ, ਅਮਰ ਕਲੋਨੀ 'ਚ ਭਾਮੀਆਂ ਗਲਾਂ। ਉਮਰ ਉਹਦੀ ਮੁੰਡੇ ਦੀ 10-11 ਸਾਲ ਹੈ ਜੀ, ਕਰੀਬ ਆਹੀ 20-25 ਮਿੰਟ ਹੋ ਗਏ ਜੀ, ਇਕੱਲਾ ਹੀ ਸੀਗਾ ਜੀ, ਇਕੱਲਾ ਹੀ ਸੀਗਾ, ਅਤੇ ਪਰ ਮੌਕੇ 'ਤੇ ਡੈਥ ਹੋ ਗਈ ਆ ਉਹਦੀ, ਲਾਈਟ ਤਾਂ ਬੰਦ ਕਰਵਾਤੀ ਆ ਜੀ, ਬਾਕੀ ਦੇਖੋ ਕੀ ਬਣਦਾ ਜੀ ਹੁਣ। ਉਹਨੂੰ ਦੇਖਿਆ ਮੈਂ, ਡਾਂਟਾ ਮੈਂ ਕਿਹਾ ਜੋ ਚੱਲ ਥੱਲੇ ਚੱਲ ਜੋ ਕੇ ਅਨਮੁਤਾ। ਬੱਚੇ ਦਾ ਨਾਮ ਸ਼ਿਵਮ ਹੈ ਜੀ, ਉਮਰ 10-11 ਸਾਲ ਦੀ ਹੈ। ਇਹ ਉੱਥੇ ਅਮਰ ਕਲੋਨੀ ਮੇਨ ਗਲੀ ਦੇ ਵਿੱਚ ਜਾਮਣ ਤੋੜਦੇ ਜੀ ਚੜਿਆ ਉੱਪਰ, ਉਹ ਬਿਜਲੀ ਦੀ ਤਾਰ ਦੇ ਨਾਲ ਸ਼ਾਇਦ ਲੱਗ ਗਿਆ, ਕਰੰਟ ਲੱਗ ਗਿਆ। ਕੰਡੀਸ਼ਨ ਉਹਦੇ ਥੋੜ੍ਹੇ ਬਹੁਤੇ ਸਾਥ ਚੱਲਦੇ ਸੀ ਜਦੋਂ ਬੱਚੇ ਦੇ, ਹੁਣ ਲੈ ਕੇ ਗਏ ਪਹਿਲਾਂ ਪ੍ਰਾਈਵੇਟ ਇੱਥੇ ਡਾਕਟਰ ਕੋਲ, ਉਸ ਤੋਂ ਬਾਅਦ ਫਿਰ ਇਹਨੂੰ ਹੁਣ CMC ਲੈ ਕੇ ਗਏ ਆ, ਦੇਖਦੇ ਹਾਂ ਬਾਅਦ 'ਚ ਪਤਾ ਲੱਗੂਗਾ। ਫਿਲਹਾਲ ਸਾਨੂੰ ਹੁਣੇ 1/2 ਘੰਟਾ ਪਹਿਲਾਂ ਆਈ ਸੀ ਉਹ, ਇਹਨਾਂ ਨੇ ਮੇਰੇ ਖਿਆਲ 9:30 ਲੱਗੇ, ਬਿਜਲੀ ਬੋਰਡ ਵਾਲਿਆਂ ਨੇ ਪਹਿਲਾਂ ਲਾਈਟ ਬੰਦ ਕੀਤੀ ਸੀ, ਉਸ ਤੋਂ ਬਾਅਦ ਫਿਰ ਨਹੀਂ, ਇਕੱਲਾ ਹੀ ਬੱਚਾ ਸੀ। ਮੈਨੂੰ ਹੁਣੇ ਕਿਸੇ ਦਾ ਫੋਨ ਆਇਆ ਸੀਗਾ ਵੀ ਇਸ ਤਰ੍ਹਾਂ ਬਿਜਲੀ ਦੇ ਤਾਰ ਦੇ ਉੱਤੇ ਬੱਚਾ ਇੱਕ ਲਟਕੇ ਆਇਆ, ਜੋ ਕਿ ਮੈਂ ਫਿਰ ਆ ਕੇ ਇੱਥੇ ਦੇਖਿਆ। ਇੱਕਦਮ ਮੈਂ ਲਾਈਟ ਪਹਿਲੇ ਕਟਵਾਈ, ਲਾਈਟ ਕਟਾਉਣ ਤੋਂ ਬਾਅਦ ਫਿਰ ਮੈਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ। ਇਹ ਜਾਮਣ ਤੋੜਨ, ਇਹਨਾਂ ਨੂੰ ਕਿੰਨੀ ਵਾਰ ਮਕਾਨ ਮਾਲਕ ਨੇ ਵੀ ਮਨਾ ਕੀਤਾ ਹੈ ਕਿ ਦਰਖਤ 'ਤੇ ਨਹੀਂ ਚੜ੍ਹਨਾ, ਵੀ ਤੁਸੀਂ ਜਾਮਣ ਵਗੈਰਾ ਨਾ ਇੱਥੋਂ ਤੋੜਿਆ ਕਰੋ। ਇਹ ਫਿਰ ਦੂਸਰੇ ਮੁਹੱਲੇ ਦੇ ਆ ਕੇ ਇੱਥੋਂ ਜਾਮਣ ਤੋੜ ਕੇ ਲੈ ਕੇ ਜਾ ਰਹੇ ਸੀਗੇ, ਉਹ ਜੋ ਕਿ ਉੱਪਰ ਤਾਰਾਂ ਸੀਗੀਆਂ ਉਹਦੇ ਨਾਲ ਇਹ ਲਟਕੇ ਤੇ ਇਹਦੀ ਡੈਥ ਹੋ ਗਈ। ਬੱਚੇ ਤੇ ਦੋ ਬੱਚੇ ਉੱਪਰ ਚੜ੍ਹੇ ਸੀਗੇ, ਜੋ ਕਿ ਇੱਕ 'ਚੋਂ ਹੁਣ ਪਤਾ ਨਹੀਂ ਕਿਹੜਾ ਸੀਗਾ, ਅਤੇ ਇੱਕ ਦੀ ਡੈਥ ਹੋ ਗਈ। ਇਹ ਬੱਚੇ ਨੂੰ ਜਿਹੜਾ 'ਚ ਉਤਾਰ ਰਿਹਾ ਉਹਦੇ ਘਰ ਦੇ ਵਿੱਚੋਂ ਹੀ ਆ, ਬੰਦੇ ਬਿਜਲੀ ਵਾਲੇ ਹੈ, ਪਰਿਵਾਰ ਪਹੁੰਚ ਗਿਆ ਉੱਥੇ ਬੈਠੇ ਹੋਏ ਹੈ। ਨਹੀਂ, ਮਾਂ ਪਿਓ ਨੂੰ ਨਹੀਂ ਪਤਾ ਸੀਗਾ, ਮਾਂ ਪਿਓ ਨੂੰ ਕੁਛ ਨਹੀਂ ਸੀ ਪਤਾ। ਹਾਂ, ਪ੍ਰਸ਼ਾਸਨ ਫੋਨ ਕੀਤਾ, ਇੱਕਦਮ ਆ ਗਏ। ਉਹ ਮੁੰਡਾ ਜਾਮਲਾ ਤੋੜਦਾ ਸੀਗਾ, ਉਹਨੂੰ ਕਰੰਟ ਲੱਗ ਗਿਆ, ਇਹਦੀ ਪਾਏ ਹੋਊਗੀ 6-7 ਸਾਲ ਦੀ ਹੋਊਗੀ। ਬਿਜਲੀ ਨੇ ਦੱਸ ਰਿਹਾ, ਕਹਿੰਦੇ ਸਾਹ ਚੱਲਦੇ ਮੁੰਡੇ ਦੇ, ਲਾਇਆ ਥੱਲੇ ਜਮਾ ਬਿਠਾਉਣਾ ਜੀ। ਔਰ ਅਪਡੇਟਸ ਕੇ ਲਈ ਬਣੀ ਰਹੀ ਹੈ ਖਬਰੀਲਾਲ ਟੀਵੀ ਪਰ। ਧੰਨਵਾਦ।